दोस्तों आज असी जो कुछ पिछले कुछ दिनों तो बीजेपी की केंद्र सरकार वालों पंजाब ते पंजाब दे नौजवानों दे नाल जो दुर्व्यवहार ते परचे ते फड़ो फड़ाई मुकदमे जो कुछ हो रहा वा जो नवरीत का कतलेआम होया दिल्ली पुलिस वालों 26 तारीख की ट्रैक्टर परेड के दौरान उस इशू नूं लैके अज साडे नाल बहुत सत्कारयोग सरदार रवि सिंह जी खालसा खालसा एड वाले वह जुड़े हुए हैं स्काइप इंटरव्यू से। सरदार आर एस बैंस जिहड़े कि बहुत वड्डे प्रसिद्ध ह्यूमन राइट्स एक्टिविस्ट ने लॉयर ने इन्हां दे सत्कारयोग पिता जी जस्टिस अजीत सिंह जी बैंस उन्होंने बहुत सेवा की पंजाब की बहुत वड्डे मुकदमे बहुत कुछ उन्होंने ह्यूमन राइट्स में उन्होंने भी काम किया और नाल साढ़े जुड़े ने मनविंदर सिंह जी ग्यासपुरा जिन्होंने कि होंद चिल्लड़ का जो सिख कतलेआम होया 1984 के बहुत कंसिस्टेंटली लड़ाई लड़ी है। असी चार जाने अज स्काइप तो जुड़ के असी यह चाहते सिर्फ के जो कुछ पिछले 26 जनवरी की ट्रैक्टर परेड में जो कुछ वापरिया उस तो बाद जिस ढंग के नाल इलैक्ट्रॉनिक मीडिया ने जिन्हों आप अक्सर हम गोदी मीडिया कह दें उन्होंने की नरेटिव सैट किया किस तरह पंजाब के लोगों को टारगेट करके खास तौर पर सिख नौजवानों टारगेट करके इनू एक खालिस्तान के नाल जोड़न की कोशिश की एंटी नैशनल एलीमेंट्स कहा गया और किसान अंदोलन टॉरपीडो करने के जो मनसूबे थे उस विषय के उत्ते आप चर्चा करने लिए एकत्र होए हैं। मैं सब तो पहला अगर आ गया हो रवि सिंह जी प्लीज कम अहेड एंड थोड़ी जी गल आप शुरुआत करिए जी इस गल के उत्ते। वाहिगुरु जी का खालसा वाहिगुरु जी की फतेह। नहीं यह डिबेट बहुत जरूरी है क्योंकि जो भी असी कोई इदा कोई प्रोटेस्ट करते हैं जो मुजहरे करते हैं ये जिदा तुम एक वैस्टर्न एक फ्रेज है भाई नो बड़ी गैस लैफ्ट बिहाइंड यदा मतलब कोई पिछे नहीं रहा रह सकता ना ही छड़ने पिछे किसी को तो जे साडे नौजवान इस वेले कुड़िया मुंडे जेल च फड़े गए आ क्योंकि वह उत्थे किसानों के जो अंदोलन से गए आ प्रोटेस्ट से गए आ तो उन्होंने इक्वली रैप्रजेंटेशन होना चाहिए यह नहीं होना चाहिए भाई एक पिछे कर जा दूजे पिछे कर दो दूजे फेवर करना यह हूँ सारे का बराबर से इक्वालिटी से सारा सेम लैवल से रैप्रजेंटेशन करना चाहिए तो यह जी रैप्रजेंटेशन है मैटर ऑफ अर्जेंसी होनी चाहिए आ खुशी की गल आ क्योंकि काफ़ी नौजवान वकील भी इधर लगे हुआ बैरस भी लगे हुआ भाई साहब बेंस होनी जिदा हूँ आए आ काफ़ी जोर पै रहा पर जो असं बाहर देखते हैं बैठे मैं कल तक समझ आती पी जे पी सा क्राइम कोई मर्डर किया जा किसी का खून किया सो इदा ट्रीट वो टैररिस्ट होंगे तो साड़ी किस्मत माड़ी आ असी एकदम अपनी पेट दिखा दें नहीं ये साढ़े नाल ही सके ये साडा कुछ नहीं संबंध इन्हों का यह आप ही गए थे असी दूजे पासे चले हाँ जेड़े उत्थे गए अंदोलन से वह गए आ अपनी शरदा ले गए आ किसानी प्यार ले गए आ पंजाबीयत ले गए आ इंसानियत ले गए आ पर हुण उत्थे जाके जो रैप्रजेंटेशन करनी आ सानू सारयां नू बराबर से एक आवाज उठानी पैनी आ भई सारयां नू इंसाफ मिलना चाहिए सारयां ते जिहड़े पर्चे लाए उन्होंने बिल्कुल जीरो निल करने चाहिए आ क्योंकि यह प्रोटेस्ट ही गए थे पर एक एक मिशन बन गया हूँ एक इशू बन गया भाई यह इधर ध्यान दे जाओ अंदोलन से घट देवो यह गवर्नमेंट की हरी स्कीम आ सानू सोचना पैना भाई असि सारे पासे कि ध्यान देना पर लीडरशिप की गल की पंजाब की लीडरशिप आ या इंडियन पोलीटिकल लीडरशिप आ एक मोरल ड्यूटी आ इन्हों डेमोक्रेटिक सिस्टम इन्होंने जोड़े नौजवान कुड़िया मुंडे फ्री करना इन्होंने उपर जो परचे लाए आ वह जिदा बिल्कुल रद्द करने सो ये असी सारी अपील करते हैं कोई धड़ेबंदी रखो कोई पोलीटिकल पार्टी वाइज रखो ये एक इंसाफ इंसानियत एम रखो। मैं रवि सिंह जी तुहाडी सारियां गल्लां दी तायीद करदा वां और मैं समझदा कि यह सारे अपने ही बच्चे ने चाहे वह नवदीप कौर आ चाहे वह दीप सिद्धू आ चाहे वह लखा सिधाणा चाहे जिहड़े लोगों के उत्ते एफ आई आर दर्ज होए चाहे बहुत वड्डी तादाद विच नोटिसिस पंजाब दे विच आ रहे ने और आपां सब नूं रल मिल के इन्हां दी इन्हां नूं डिफेंड करना चाहीदा वा और इन्हां दी जिन्नी हो सके अमदाद करनी चाहीदी और सब नूं एकमुट हो के पंजाब दीआं पोलिटिकल पार्टियां नूं वी बजाए के मोदी का जिहड़ा गोदी मीडिया का नरेटिव सैट किया ट्रैप पहचान के अपने लोगों को कंडेम करना
ਲੋੜ ਅੱਜ ਇਹਨਾਂ ਦੀ ਡਿਫੈਂਸ ਦੀ ਤਾਂ ਮੈਂ ਬੇਨਤੀ ਕਰੂੰਗਾ ਸਰਦਾਰ ਰਾਜਵਿੰਦਰ ਸਿੰਘ ਜੀ ਬੈਂਸ ਕਿ ਉਹ ਵੀ ਥੋੜਾ ਜਿਹਾ ਜੋ ਇਹਨਾਂ ਦੇ ਕੋਲ ਇਨਫੋਰਮੇਸ਼ਨ ਹੈ ਉਹ ਜ਼ਰੂਰ ਜਨਤਕ ਕਰਨ ਕਿ ਕਿੰਨੇ ਕੁ ਪਰਚੇ ਹੋ ਚੁੱਕੇ ਨੇ ਕਿੰਨੇ ਕੁ ਲੋਕ ਨੇ ਕਿੰਨੇ ਕੁ ਮਿਸਿੰਗ ਨੇ ਦਿੱਲੀ ਦੇ 26 ਤਰੀਕ ਦੇ ਵਾਕਿਆਤ ਤੋਂ ਬਾਅਦ ਜੀ। ਐਕਚੁਅਲੀ ਇੱਕ ਤਾਂ ਦੇਖੋ ਬੜੀਆਂ ਟਰੈਕਟਰਸ ਐਂਡ ਕਾਰਸ ਡੈਮੇਜ ਹੋਈਆਂ ਉਹਨਾਂ ਸਭ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਕਿਉਂਕਿ ਪ੍ਰੋਮਿਸ ਲੈ ਕੇ ਗਏ ਸੀ ਜਿਹੜਾ ਬੱਚਾ ਲੈ ਕੇ ਗਿਆ ਸੀ ਆਪਣਾ ਟਰੈਕਟਰ ਕਿ ਬਾਈ ਚਾਂਸ ਪ੍ਰੋਟੈਸਟ ਜੋ ਡੈਮੇਜ ਹੋ ਜਾਂਦਾ ਤਾਂ ਕਮਿਊਨਿਟੀ ਨੂੰ ਕਿਸੇ ਤਰੀਕੇ ਨਾਲ ਉਹ ਹਰਜਾਨਾ ਭਰਨਾ ਚਾਹੀਦਾ। ਸੋ ਆਪਾਂ ਨੂੰ ਇਨਵਾਈਟ ਕਰਨਾ ਚਾਹੀਦਾ ਹੈ ਕਿ ਕੋਈ ਸੈਂਟਰਲ ਫੰਡ ਕ੍ਰੀਏਟ ਕਰਕੇ ਕਿ ਜਿੰਨਾ ਵੀ ਪ੍ਰੋਪਰਟੀ ਡੈਮੇਜ ਹੋਈ ਹੈ ਬੇਸਿਕਲੀ ਟਰੈਕਟਰਸ ਹੀ ਡੈਮੇਜ ਹੋਏ ਨੇ ਨਾਲ ਉਹਨਾਂ ਦਾ ਇਕਵਿਪਮੈਂਟ ਡੈਮੇਜ ਹੋਏਗਾ ਕਾਰਾਂ ਜਾਂ ਮੋਟਰਸਾਈਕਲ ਵੀ ਡੈਮੇਜ ਹੋਏ ਹੋਣਗੇ ਉਹ ਵੀ ਆਪਾਂ ਨੂੰ ਇਨਵਾਈਟ ਕਰਨਾ ਚਾਹੀਦਾ ਕਿ ਇੱਕ ਡਾਟਾ ਬਣ ਜਾਏ ਕਿ ਜਿਹੜੇ ਜਿਹੜੇ ਪਰਿਵਾਰ ਨੇ ਲੂਜ਼ ਕੀਤਾ ਕਿਉਂਕਿ ਦੇਖੋ ਬਾਹਲੇ ਛੋਟੇ ਕਿਸਾਨ ਹੈ ਟਰੈਕਟਰ ਦਾ ਲੋਸ ਬੜਾ ਵੱਡਾ ਲੋਸ ਹੁੰਦਾ ਹੈਗਾ ਸੋ ਹਰ ਹਾਲਤ ਵਿੱਚ ਆਪਾਂ ਨੂੰ ਲੋਸ ਪੂਰਾ ਕਰਨਾ ਚਾਹੀਦਾ ਹੈ। ਦੂਸਰਾ ਜਿਹੜਾ ਲੋਸ ਹੈਗਾ ਮਿਸਿੰਗ ਪਰਸਨਸ ਦਾ ਹਾਲੇ ਤੱਕ ਇੱਕ ਵਾਰੀ ਆਪਾਂ ਨੂੰ ਫਿਰ ਅਪੀਲ ਕਰਨੀ ਚਾਹੀਦੀ ਹੈ ਕਿ ਇੱਕ ਸੈਂਟਰਲਾਈਜ ਜਗ੍ਹਾ 'ਤੇ ਜਿੰਨੇ ਵੀ ਬੱਚੇ ਕਿਉਂਕਿ ਹੁਣ ਕਾਫੀ ਘੱਟ ਟੈਲੀਫੋਨ ਆਉਂਦੇ ਆ ਮਤਲਬ ਮੋਸਟਲੀ ਬੰਦਿਆਂ ਨੂੰ ਪਤਾ ਚੱਲ ਚੁੱਕਾ ਉਹਨਾਂ ਦੇ ਬੱਚਿਆਂ ਬਾਰੇ ਪਹਿਲਾਂ ਸਰਟਨਲੀ ਇੱਕ ਦੋ ਦਿਨ ਵਿੱਚ ਬਹੁਤ ਫੋਨ ਆਏ ਸੀ ਮਗਰ ਉਸ ਤੋਂ ਬਾਅਦ ਕਾਫੀ ਘੱਟ ਹੋ ਗਿਆ ਹੈ। ਮੈਨੂੰ ਲੱਗਦਾ ਕਿ ਜ਼ਿਆਦਾ ਮਿਸਿੰਗ ਪਰਸਨ ਨਹੀਂ ਹੋਣਗੇ ਮੇ ਬੀ 10 ਹੋਣਗੇ 15 ਹੋਣਗੇ ਉਸ ਤੋਂ ਜ਼ਿਆਦਾ ਨਹੀਂ ਹੈਗੇ। ਮੋਸਟਲੀ ਪਰਿਵਾਰਾਂ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਉਹ ਇਨਕੁਆਇਰੀਆਂ ਕਰਨੀਆਂ ਬੰਦ ਕਰਤੀਆਂ ਮਗਰ ਜਿੰਨੇ ਵੀ ਜੇਲ੍ਹ ਵਿੱਚ ਹੈਗੇ ਹੈ ਜਾਂ ਜਿਹਨਾਂ ਦੇ ਕੇਸ ਪਿਆ ਉਹ ਵੀ ਇੱਕ ਸੈਂਟਰਲ ਜ਼ਿੰਮੇਵਾਰੀ ਦੇ ਹਿਸਾਬ ਨਾਲ ਕਿਉਂਕਿ ਜਿਹੜੇ ਸੀਰੀਅਸ ਕੇਸ ਹੈ ਉੱਥੇ ਕਾਊਂਟਰ FIR ਕਾਊਂਟਰ ਕੰਪਲੇਂਟ ਕਰਨਾ ਬਹੁਤ ਜ਼ਰੂਰੀ ਹੈ। ਜਿੱਦਾਂ ਹੁਣ ਰਣਜੀਤ ਸਿੰਘ ਨੂੰ ਕਿੰਨਾ ਵੀਡੀਓ ਐਵੀਡੈਂਸ ਐਗਜ਼ਿਸਟ ਕਰਦਾ ਕਿ ਉਹਨੂੰ ਮਾਰਿਆ ਗਿਆ ਰਾਤ ਦਿਨ ਉਹਨੇ ਕਿਸੇ 'ਤੇ ਅਟੈਕ ਕੀਤਾ। ਸਿਮਲਰਲੀ ਨਵਦੀਪ ਕੌਰ 'ਤੇ ਹਾਲਾਂਕਿ ਪਹਿਲਾਂ ਮਰਜ਼ੀ ਹੈ ਉਹਦੇ ਵਿੱਚ ਵੀ ਬਹੁਤ ਜ਼ਰੂਰੀ ਹੈ ਕਿ ਉਹਨੂੰ ਜੋ ਜੇਲ੍ਹ ਵਿੱਚ ਹੋਇਆ ਉਹ ਕਾਊਂਟਰ FIR ਰਜਿਸਟਰ ਕਰਾਉਣ ਦੀ ਆਪਾਂ ਕੋਸ਼ਿਸ਼ ਕਰੀਏ ਜਾਂ ਕਾਊਂਟਰ ਕੰਪਲੇਂਟ ਕਰੀਏ। ਸਿਮਲਰਲੀ ਨਵਰੀਤ ਦੇ ਤਾਂ ਸਭ ਦਾ ਕਾਫੀ ਕਲੀਅਰ ਹੈ ਉਸ ਫੈਮਿਲੀ ਦੀ ਥੋੜ੍ਹਾ ਸ਼ਿਕਵਾ ਵੀ ਹੈ ਕਿ ਕਮਿਊਨਿਟੀ ਨੇ ਇਮੀਡੀਏਟਲੀ ਰਿਸਪੋਂਡ ਨਹੀਂ ਕੀਤਾ ਉਸ ਕੇਸ ਵਿੱਚ ਵੀ ਕਾਊਂਟਰ ਕੰਪਲੇਂਟ ਕਰਨਾ ਬਹੁਤ ਜ਼ਰੂਰੀ ਹੈ ਨਾ ਕਿਉਂਕਿ ਇਫ ਯੂ ਰਿਮੈਂਬਰ ਕਿ 84 ਵਿੱਚ ਸਭ ਤੋਂ ਵੱਡੀ ਗਲਤੀ ਕੀ ਹੋਈ ਸੀ ਕਿ ਅਸੀਂ ਸਰਕਾਰੀ ਕਮੇਟੀਆਂ 'ਤੇ ਯਕੀਨ ਕਰਦੇ ਰਹੇ ਕਮਿਸ਼ਨਾਂ 'ਤੇ ਯਕੀਨ ਕਰਦੇ ਆਪਣਾ ਬਹੁਤ ਰਿਸੋਰਸ ਅਸੀਂ ਖਰਾਬ ਕੀਤਾ। ਹੁਣ ਆਪਾਂ ਨੂੰ ਆਪਣੇ ਹਿਸਾਬ ਨਾਲ ਇਮੀਡੀਏਟਲੀ ਐਵੀਡੈਂਸ ਇਕੱਠਾ ਕਰਕੇ ਇੱਕ ਇੱਕ ਲਾਇਰ ਦੀ ਡਿਊਟੀ ਕਰਕੇ ਔਰ ਲੋਕਾਂ ਨੂੰ ਪ੍ਰੋਸੀਕਿਊਟ ਕਰਨਾ ਸ਼ੁਰੂ ਕਰਨਾ ਚਾਹੀਦਾ। ਇਹ ਚੀਜ਼ ਥੋੜ੍ਹੀ 2002 ਦੇ ਵਿੱਚ ਗੁਜਰਾਤ ਰਾਜ 'ਚ ਆਪਾਂ ਜਿਹੜੀਆਂ ਬੜੀ ਸਜ਼ਾਵਾਂ ਹੋਈਆਂ ਉਹ ਇਸੇ ਲਈ ਕਰਕੇ ਹੋਈਆਂ ਕਿ ਲੋਕਾਂ ਨੇ ਔਨ ਇਜ਼ ਓਨ ਕ੍ਰਿਮੀਨਲ ਕੰਪਲੇਂਟਸ ਪਾਤੀਆਂ ਸੀ। ਸੋ ਹੁਣ ਆਪਾਂ ਪੁਲਿਸ 'ਤੇ ਤਾਂ ਰਿਲਾਈ ਕਰ ਨਹੀਂ ਸਕਦੇ ਇਟ ਇਜ਼ ਆਲਮੋਸਟ ਸਰਟਨ। ਇਸ ਕਰਕੇ ਆਪਾਂ ਨੂੰ ਸਾਰਾ ਐਵੀਡੈਂਸ ਆਪ ਹੀ ਇਕੱਠਾ ਕਰਕੇ ਸਾਰੇ ਗਵਾਹਾਂ ਹੁਣੇ ਕਰਕੇ ਕਿਉਂਕਿ ਹੁਣ ਗਵਾਹ ਮਿਲ ਸਕਦੇ ਨੇ ਬਾਅਦ 'ਚ ਕੋਈ ਬੰਦਾ ਲੱਭਦਾ ਨਹੀਂ ਹੈ ਕੋਈ ਇਸ਼ੂ ਨਹੀਂ ਹੈ। ਸੋ ਹਰ ਇੱਕ ਕੇਸ ਨੂੰ ਸਪੈਸਿਫਿਕ ਬੰਦੇ ਡਿਊਟੀ ਲਾ ਕੇ ਸਾਰਾ ਐਵੀਡੈਂਸ ਇਕੱਠਾ ਕਰਕੇ ਫਾਰਮਲ ਕੰਪਲੇਂਟ ਲੌਂਚ ਕਰ ਦਈਏ। ਅਸੀਂ ਹੁਣ ਫਾਰਮਲ ਕੰਪਲੇਂਟ ਹੀ ਲੌਂਚ ਕਰਾਂਗੇ ਕਿਉਂਕਿ ਫਾਰਮਲ ਕੰਪਲੇਂਟ ਵਿੱਚ ਇੱਕ ਕੰਪਲੇਨੈਂਟ ਚਾਹੀਦਾ ਹੁੰਦਾ ਬਾਹਰ ਦਾ ਬੰਦਾ ਸਰਟਨਲੀ ਅੱਗੇ ਆ ਜਾਏਗਾ। ਜਿਹੜੇ ਜਿੰਦੇ ਆ ਉਹ ਤਾਂ ਆਪ ਹੀ ਕੰਪਲੇਨੈਂਟ ਬਣ ਜਾਣਗੇ ਅਤੇ ਜਿਹੜੇ ਰਹਿ ਗਏ ਆ ਉਹਨਾਂ ਦੇ ਪਰਿਵਾਰ ਦਾ ਕੋਈ ਨਾ ਕੋਈ ਬੰਦਾ ਕਰਕੇ ਇਮੀਡੀਏਟਲੀ ਆਪਾਂ ਸਿਸਟਮੈਟਿਕਲੀ ਕੰਪਲੇਂਟਾਂ ਸ਼ੁਰੂ ਕਰੀਏ ਕਿਉਂਕਿ ਇੱਕ ਇੱਕ ਮਟੀਰੀਅਲ ਕੰਪਨਸੇਸ਼ਨ ਦੂਸਰਾ ਜਿਹੜੇ ਕੇਸਾਂ ਬਾਰੇ ਜਿਹੜੇ ਸੀਰੀਅਸ ਕੇਸ ਹੈ ਜਿਹੜੇ ਚਲੋ ਮਾਈਨਰ ਕੇਸ ਹੈ ਉਹ ਤਾਂ ਮੋਸਟਲੀ ਕੋਈ ਬਾਹਲਾ ਵਰੀ ਕਰਨ ਦੀ ਲੋੜ ਨਹੀਂ ਹੈ ਕਿਉਂਕਿ ਜਿਹੜੀਆਂ ਧਰਾਵਾਂ ਲੱਗੀਆਂ ਹੋਈਆਂ ਉਹ ਸੀਰੀਅਸ ਨਹੀਂ ਹੈ। ਇਹਨਾਂ ਨੇ ਹਲੇ UAP ਦੀ ਵੀ ਧਾਰਾ ਕਿਸੇ ਕੇਸ 'ਚ ਲਾਈ ਨਹੀਂ ਅਤੇ ਮੋਸਟਲੀ ਉਹ ਹੈਗੀਆਂ ਇੰਸਟਰਕਸ਼ਨ ਟੂ ਇੱਕ ਮਹੀਨਾ ਦੋ ਮਹੀਨਾ ਤਿੰਨ ਮਹੀਨਾ ਉਹ ਤਾਂ ਜੇ ਅਸੀਂ ਐਜ਼ ਆ ਸਟ੍ਰੈਟਜੀ ਬਣਾ ਕੇ ਉਹਨਾਂ ਨੂੰ ਮੰਨ ਵੀ ਲਈਏ ਤਾਂ ਪ੍ਰੋਬਲੀ ਜਾ ਹੋਏਗੀ। ਸੋ ਬਾਹਲੇ ਕੇਸ ਤਾਂ ਇਸ ਨੇਚਰ ਦੇ ਹੈ। ਕੁਛ ਕੇਸ ਇਹਨਾਂ ਨੇ ਹੁਣ ਯੂਜ਼ ਕਰਨੀ ਹੈ ਇਹਨਾਂ ਨੇ ਥੋੜ੍ਹੇ ਬੰਦਿਆਂ ਦੇ ਡਿਸਕਲੋਜ਼ਰ ਸਟੇਟਮੈਂਟ ਅਤੇ ਬਾਕੀ ਲੀਡਰਸ ਨੂੰ ਅਰੈਸਟ ਕਰਨ ਦਾ ਇਹਨਾਂ ਨੇ ਪ੍ਰੋਗਰਾਮ ਬਣਾਉਣਾ ਸਰਕਾਰ ਨੇ ਜਿੱਦਾਂ ਕਿ ਯੂਜੁਅਲੀ ਕਰਦੇ ਹੁੰਦੇ ਨੇ। ਹੁਣ ਉਹਨਾਂ ਨੇ ਦੀਪ ਸਿੱਧੂ ਨੂੰ ਅਰੈਸਟ ਕਰ ਲਿਆ ਸਿਧਾਨਾ ਨੂੰ ਅਰੈਸਟ ਕਰ ਲਿਆ ਉਹਨਾਂ ਦੀ ਸਟੇਟਮੈਂਟ ਅਤੇ ਬਾਕੀ ਲੀਡਰਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕਰਨਗੇ ਕਿ ਜੇ ਉਹਨਾਂ ਨੇ ਡਿਸਕਲੋਜ਼ ਕੀਤਾ। ਸੋ ਚਲੋ ਉਹ ਤਾਂ ਡਿਫਰੈਂਟ ਪਾਰਟ ਹੈ ਬਟ ਮੇਰੇ ਹਿਸਾਬ ਨਾਲ ਤਾਂ ਬੇਸਿਕਲੀ ਆਪਾਂ ਜੇ ਲੀਗਲ ਟੀਮ ਜਾਂ ਲੀਗਲ ਲੰਗਰ ਇਹਨਾਂ ਦੋ ਚੀਜ਼ਾਂ ਨੇ ਕੰਪਨਸੇਸ਼ਨ ਉਹ ਪ੍ਰਾਈਵੇਟ ਬੰਦੇ ਤੋਂ ਪੈਸਾ ਇਕੱਠਾ ਕਰਕੇ ਆਪਾਂ ਨੂੰ ਡਿਸਪਰਸ ਕਰਨਾ ਪਏਗਾ ਅਤੇ ਜਿਹੜਾ ਲੀਗਲ ਡਿਫੈਂਸ ਉਹ ਲੌਂਗ ਟਰਮ ਹੈ। ਕਿੱਦਾਂ ਹੈ ਕਿ ਕੋਈ ਵੀ ਇੱਟ ਘੱਟੋ ਘੱਟ ਇੰਡੀਆ ਵਿੱਚ ਕੋਈ ਵੀ ਕੇਸ ਪੂਰਾ ਕਰਨ ਲਈ 10 ਸਾਲ ਲੱਗਦੇ ਨੇ। ਜੇ ਅਸੀਂ ਕਿਸੇ ਨੂੰ ਵੀ ਸੁਝਾਅ ਵੀ ਦੇਣਾ ਚਾਹੁੰਦੇ ਹਾਂ ਜਿੱਦਾਂ ਨਵਰੀਤ ਦੇ ਕੇਸ ਵਿੱਚ ਬਹੁਤ ਜ਼ਰੂਰੀ ਆਇਡੈਂਟੀਫਾਈ ਕਰਨਾ ਉਹ ਪੁਲਿਸ ਅਫਸਰ ਜਿਹਨੇ ਗੋਲੀ ਚਲਾਈ ਜਾਂ ਕੋਈ ਹੋਰ ਬੰਦੇ ਨੇ ਉਸ ਯੂਨੀਫਾਰਮ ਵਿੱਚ ਗੋਲੀ ਚਲਾਈ ਉਹਦੇ ਲਈ ਪ੍ਰੋਬਲੀ ਸਾਨੂੰ ਕਾਫੀ ਸਪੈਸ਼ਲਾਈਜ਼ਡ ਏਜੰਸੀ ਕੋਲ ਜਾਣਾ ਪਏਗਾ। ਮਗਰ ਬਾਕੀ ਸਾਰੇ ਕੇਸ ਤਾਂ ਬੜੇ ਸਿੰਪਲ ਹੈ ਕੁੱਟਮਾਰ ਟੋਰਚਰ ਦੇ ਉਹਨਾਂ ਦੀ ਆਪਣੀ ਗਵਾਹੀ ਅਤੇ ਮੈਡੀਕਲ ਐਵੀਡੈਂਸ ਨਾਲ ਸਕਸੈਸਫੁਲ ਹੋ ਜਾਂਦੇ ਆ। ਸੋ ਇਹ ਦੋ ਗੱਲਾਂ 'ਤੇ ਮੈਨੂੰ ਲੱਗਦਾ ਕਿ ਬਹੁਤ ਜ਼ਰੂਰੀ ਹੈ ਜਿੱਥੇ ਕਿ ਬਹੁਤ ਘਾਟ ਹੈ ਸਾਡੀ ਕਮਿਊਨਿਟੀ 'ਤੇ ਹਮੇਸ਼ਾ ਦੋ ਗੱਲਾਂ 'ਤੇ ਘਾਟ ਰਹਿ ਜਾਂਦੀ ਹਮੇਸ਼ਾ ਬਾਕੀ ਸਾਰਾ ਕੁਛ ਚੱਲ ਜਾਂਦਾ। ਅਤੇ ਇਹਨਾਂ ਸ਼ਬਦਾਂ ਨਾਲ ਮੈਂ ਚਾਹੁੰਦਾ ਕਿ
बहुत अच्छी वैल्यूएबल सुझाव दिते ने बैंस साहब ने ते जिहड़े भी स्रोते देख रहे ने सुन रहे ने जिहड़े अफेक्टेड ने तुसीं साडे विचों किसे नूं भी संपर्क कर सकदे खास तौर ते बैंस साहब चंडीगढ़ ने इन्हां दा नंबर भी असीं डिस्प्ले बोल के कर देंगे जिहड़े भी अफेक्टेड ने मिसिंग ने जिहड़े कानून की सहायता लाना चाहुंदे ने उन्हां नूं बेनती कि उह उत्थे भी संपर्क कर सकदे खालसा एड दा बहुत एक कैंप ऑलरेडी टिकरी बॉर्डर ते कुंडली और सिंघू बॉर्डर दे लग्या होया वा रवि सिंह उन्हां दे जो कॉन्ट्रीब्यूशन की उत्थे उत्थे भी तुसीं संपर्क कर सकते हो डाटाबेस क्रिएट कर सकते हो और नवरीत दे मुतलक तां मैं कहना चाहुंदा कि उहदे दादा जी वल्लों दिल्ली हाई कोर्ट विच एक बैंस साहब पटीशन वरिंदा ग्रोवर ह्यूमन राइट्स दे एक्टिविस्ट उन्हां वल्लों फाइल हो चुकी है 26 फरवरी दी नोटिस हो गया और उहदे च उहनां ने जिहड़ी पुलिस ने जो भी एविडेंस आ ऑल इलेक्ट्रॉनिक एविडेंस सीसीटीवी फुटेज एटसेट्रा सारा मंगवा लिया तो स्टेप बाय स्टेप काम ने पर जिहड़ी तुसीं गल कही कि आपां नूं जिन्हां लोकां दा नुकसान होया जिहड़े मिसिंग ने उह डाटाबेस जरूर साडे तक आ बैंस साहब तक आ खालसा एड तक आ ईवन मनविंदर ग्यासपुरा फतेहगढ़ साहब होंगे ने इन्हों तक पहुंचने की गल करना थोड़ी जी गल आप मनविंदर ग्यासपुरा साहब की भी गल सुनीए इस मुद्दे के उ हाँ जी वाहेगुरु जी का खालसा वाहेगुरु जी की फतेह। असीं कल इत्थे अपनी जिहड़े हैगे आ साडे नियर डियर एक मीटिंग कीती सी इसे नौजवानों के संबंध दे विच 2 दिन पहले उहदे विच कई गल्लां उभर के सामने आईयां सी कि सब तो पहला तो सरकार जिहड़ी साडी बीजेपी की सरकार है इहदी मंशा साडे जिन्नियां भी जथेबंदियां उत्थे बैठियां ने उहनां नूं समझण की लोड़ है क्योंकि सरकार की मंशा इन्हों धक्के दबाउण की है जिस तरीके दे नाल अज सारियां जथेबंदियां एक किस्म का इन्हां नौजवानों तो पल्ला झाड़न की कोशिश कर रही ने मैं समझदा वह किसी ना किसी भुलेखे विच ने क्योंकि सरकार बीजेपी की सरकार का जे तुसीं पिछला रिकॉर्ड देखो चक के देखो वह हमेशा इदां दे प्रोटेस्ट नूं किसी ना किसी तरीके अपने गोदी मीडिया जरिए उन्हूं पहलां बदनाम करते हैं बदनाम करके फिर उन्हूं फोर्सफुली उसनूं बंद कराने की कोशिश कर रहे हैं। तुसी देखो कि असी पिछले 84 दिनों तो दराहे लंगर ला के वेख्या होया 26 तरीक तो बाद एक अद्धी ट्राली आ रही है लोगों के जो उत्साह पहला सी वो उत्साह मठा पैदा जा रहा हौली हौली इहदा कारण की है कि उत्थों के जिन्हें भी प्रबंधक ने जां जो भी वो सारा सिस्टम चल रहा है उन्होंने इन्हों नौजवानों तो पला खिंच लिया। देखो एक एक पिंड दे विच्चों एक एक ट्राली अगर नहीं गई उन्होंने हजार हजार रुपया या 2-2 हजार रुपया जुर्माने लाए ने फिर जेडे जुर्माने अब किसी मुसीबत दे विच फस गए ने ते उन्हां तों तुसीं पला नहीं छड़ा सकते। पहली गल यह है कि जिहड़ियां किसान जथेबंदियां उन्हां नाल आपां नूं गल करनी पएगी कि उन्हां नूं भी इस दी एक वड्डे पद्धर दे उत्ते आवाज चुकनी पएगी। दूजे नंबर ते जिन्हें आपां इत्थे पोलिटिकल लीडर बैठे हाँ जिन्हें पंजाब दे विच बैठे हाँ जिहड़े कि एक इदां दी सोच रखदे हाँ कि नवा पंजाब असीं बनाउणा सानू सारिआं नू एक मंच दे उत्ते आके सरकार दे उत्ते एक प्रैशर क्रिएट करना चाहीदा उहदे लई चाहे सानू प्रेजेंटेशन दे लई सानू चाहे अलग अलग अथॉरिटीज़ नू जिहड़ियां सीनियर अथॉरिटीज़ ने उहनां नू अपने तौर ते मिलना चाहीदा। दूजी गल जिहड़े साडे मिसिंग ने कुछ जिवें हुण इकलाही दा बजुर्ग 75 साला मिसिंग आ सुखपाल खहरा जी ने उन्हां दा मुद्दे नू बड़े अच्छे तरीके दे नाल चुकिआ। मैं समझदा कि बजुर्गों लैके सानू दिल्ली पुलिस से एक अटैकिंग मोड से आना चाहिए सानू उन्होंने अटैक करना डायरैक्टली अटैक करना चाहिए कि साडा यह बजुर्ग दिल्ली पुलिस ने मार के खपा दिता सानू इहदा जिहड़ा हैगा हाई कोर्ट के विच डायरैक्टली सानू जाना चाहिए उहदा डायरैक्ट इल्जाम दिल्ली पुलिस के उत्ते सानू ला के ताकि दिल्ली पुलिस भी एक डिफेंसिव मोड के विच आवे जिन्ना चिर असीं अज असीं डिफेंसिव अज असीं थले दबे हुए हाँ पर जदों असीं अटैकिंग मोड दे विच आ गए किते ना किते दिल्ली पुलिस नूं भी आने वाले दिनों दे विच केसां दे विच सोचना पएगा। जिवें साडे इत्थे डेकवाल दा इक नौजवान उसकी बड़ी बुरे तरीके दे नाल 27 तरीक दी रात नूं लगा के कुटमार की गई दिल्ली पुलिस ने 24 घंटे उस नौजवान नूं टॉर्चर किया पर गल साडी थोड़ी जी दिक्कत इत्थे आ रही है कि उह नौजवान दा मैं असीं अपने तौर ते इलाज भी कराया असीं कल उहनूं चाह रहे सी कि दिल्ली हाई कोर्ट दे विच उहदे लई वल्लों कंप्लेंट दर्ज करिए पर परिवार जिहड़े हैगे आ उह पूरी तरीके नाल डरे होए आ क्योंकि एक वड्डी जिहड़ी हैगी आ उहदे पिछे खड़ी दिखाई दे रही उहनां नूं इउं लगदा कि जे अज असीं खड़े होके तां कल्ले रहि जांगे ते कल नूं साडे ते जिहड़ा हैगा साडा बच्चा कल्ला कल्ला साडा बच्चा इहदे उत्ते कोई होर ना आ जावे। इस लई सानूं कम्यूनिटी नूं जागृत करन दी वी लोड़ आ
ਕਿ ਅੱਜ ਜੇ ਇੱਕ ਸੰਘਰਸ਼ ਚੱਲ ਰਿਹਾ, ਇੱਕ ਡਾਇਰੈਕਟ ਵਾਰ ਸਾਡੀ ਚੱਲ ਰਹੀ ਆ, ਇਹਨੂੰ ਤੁਸੀਂ ਆਮ ਜਿਹੜੀ ਹੈਗੀ ਆ ਉਹਦੇ ਵਿੱਚ ਤੁਸੀਂ ਇਹ ਨਹੀਂ ਲਾ ਸਕਦੇ, ਕਿਉਂਕਿ 3 ਮਹੀਨੇ ਹੋ ਗਏ ਸਾਨੂੰ ਬੈਠਿਆਂ ਨੂੰ ਬਾਰਡਰਾਂ ਦੇ ਉੱਤੇ, ਸਰਕਾਰ ਚਿੱਲਾ ਠੋਕ ਰਹੀ ਆ, ਸਰਕਾਰ ਬਾਰਡਰਾਂ ਦੇ ਉੱਤੇ ਬੈਰੀਕੇਡ ਲਾ ਰਹੀ ਆ, ਸਰਕਾਰ ਕੰਡਿਆਲੀ ਤਾਰ ਲਾ ਰਹੀ ਆ। ਇੱਥੋਂ ਸਰਕਾਰ ਦੀ ਮਨਸ਼ਾ ਸਾਨੂੰ ਬਿਲਕੁਲ ਕਲੀਅਰ ਕਰ ਲੈਣੀ ਚਾਹੀਦੀ ਆ ਕਿ ਅੱਜ ਅਸੀਂ ਇਸ ਲੜਾਈ ਨੂੰ ਇਸ ਮੋੜ ਤੱਕ ਲੈ ਕੇ ਜਾਈਏ, ਤਾਂ ਕਿ ਸਰਕਾਰ ਇਸ ਗੱਲੋਂ ਮਜਬੂਰ ਹੋਵੇ। ਜਿਹੜੀਆਂ ਇਹਨਾਂ ਦਾ ਗੋਦੀ ਮੀਡੀਆ, ਉਸ ਦੀ ਆਵਾਜ਼ ਬੰਦ ਕਰਾਉਣ ਦੇ ਲਈ ਸਾਨੂੰ ਕੋਰਟ ਦਾ ਸਹਾਰਾ ਲੈ ਕੇ, ਇਹਨਾਂ ਦੇ ਕੀਤੇ ਹੋਏ ਜ਼ੁਲਮਾਂ ਨੂੰ ਕੋਰਟ ਦੇ ਵਿੱਚ ਸਾਨੂੰ ਇਮੀਡੀਏਟਲੀ ਲੈ ਕੇ ਜਾਣਾ ਚਾਹੀਦਾ। ਉਹਦੇ ਲਈ ਜੇ ਅਸੀਂ 5-7 ਬੰਦੇ ਇਕੱਠੇ ਹੋ ਕੇ ਇੱਕ ਆਵਾਜ਼ ਚੱਕਾਂਗੇ, ਤੇ ਜਿਹੜੇ ਅੱਜ ਪਰਿਵਾਰ ਡਰ ਰਹੇ ਆ ਕਿ ਅਸੀਂ ਕੋਰਟ ਦੇ ਵਿੱਚ ਨਹੀਂ ਜਾਣਾ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਬਲ ਮਿਲੇਗਾ, ਤੇ ਉਹ ਅੱਗੇ ਸਾਹਮਣੇ ਡਾਇਰੈਕਟਲੀ ਆ ਕੇ ਸਾਡੇ ਨਾਲ ਖੜਨਗੇ। ਅਸੀਂ ਜਦੋਂ 5-7 ਏਦਾਂ ਦੀਆਂ ਕੰਪਲੇਂਟਸ ਦਿੱਲੀ ਪੁਲਿਸ ਦੇ ਖਿਲਾਫ ਪਾ ਦਿੱਤੀਆਂ, ਤਾਂ ਇੱਕ ਸਾਡੇ ਕੋਲ ਐਵੀਡੈਂਸ ਕ੍ਰੀਏਟ ਹੋ ਜਾਣਗੇ ਕਿ ਦਿੱਲੀ ਪੁਲਿਸ ਨੇ ਏਦਾਂ ਏਦਾਂ ਜਿਹੜੇ ਹੈਗੇ ਆ ਤਸ਼ੱਦਦ ਵੀ ਕੀਤੇ ਆ, ਇੰਨੇ ਜਿਹੜੇ ਬੰਦੇ ਆ ਉਹ ਮਾਰ ਕੇ ਖਪਾਏ ਆ। ਅਸੀਂ ਅੱਜ ਮਾਰ ਕੇ ਖਪਾਉਣ ਦੀ ਗੱਲ ਕਰੀਏ, ਜੇ ਕੱਲ ਨੂੰ ਸਾਨੂੰ ਮਿਲਦੇ ਵੀ ਆ ਤਾਂ ਕੋਈ ਗੱਲ ਨੀ, ਪਰ ਅੱਜ ਅਸੀਂ ਗੱਲ ਜਿਹੜੀ ਹੈਗੀ ਆ ਮਾਰ ਕੇ ਖਪਾਉਣ ਦੀ ਕਰੀਏ ਦਿੱਲੀ ਪੁਲਿਸ ਦੇ ਉੱਤੇ ਡਾਇਰੈਕਟਲੀ। ਜੇ ਅਸੀਂ ਡਾਇਰੈਕਟ ਅਟੈਕ ਤੇ ਆਵਾਂਗੇ ਤਾਂ ਹੀ ਉਹ ਕਿਤੇ ਨਾ ਕਿਤੇ ਦਿੱਲੀ ਪੁਲਿਸ ਨੂੰ ਅਸੀਂ ਜਿਹੜੇ ਉਹਦੇ ਵਿੱਚ ਕਮੀ ਆ। ਆਈ ਥਿੰਕ ਮੈਂ ਦੋ ਇੱਕ ਮਿੰਟ ਜਾ ਇੰਟਰਪਟ ਕਰਨਾ ਥੋੜਾ ਜਿਹਾ, ਸੋਰੀ। ਜਿੱਦਾਂ ਭਾਈ ਸਾਹਿਬ ਨੇ ਕਿਹਾ, ਭਾਈ ਬੈਂਸ ਸਾਹਿਬ ਨੇ ਕਿਹਾ, ਭਾਈ ਇਹਦੇ ਵਿੱਚ ਬਹੁਤ ਜ਼ਰੂਰੀ ਸੈਂਟਰਲ ਫੰਡ ਬਾਰੇ ਕਿਹਾ ਗਿਆ, 100% ਮੈਂ ਇਹਦੇ ਵਿੱਚ ਅਗਰੀ ਹਾਂ। ਇੱਥੇ UK ਵਿੱਚ, US ਵਿੱਚ ਮੈਂ ਬਹੁਤ ਚੰਦਰ ਰੌਲਾ ਪਾ ਜਾਂਦਾ, ਇੱਥੇ ਲੋਕ ਬਹੁਤ ਪੈਸਾ ਇਕੱਠਾ ਕਰ ਰਹੇ ਆ ਕਿਸਾਨੀ ਅੰਦੋਲਨ ਦੇ ਨਾਂ ਤੇ, ਲੱਖਾਂ ਤੋਂ ਲੱਖ ਜਾ ਰਹੇ ਜਥੇਬੰਦੀਆਂ ਵੱਲੋਂ, ਇੰਡੀਵਿਜੁਅਲ ਸਾਡੇ ਮੀਡੀਆ ਵੱਲੋਂ, ਉਹ ਪਤਾ ਨੀ ਉਹ ਕਿੱਥੇ ਜਾ ਰਹੇ ਇਸ ਵੇਲੇ। ਉੱਥੇ ਲੰਗਰ ਖਾਣਾ ਪੀਣਾ ਸਾਰੀ ਸੰਗਤ ਦੇ ਰਹੀ ਆ, ਖਾਲਸਾ ਏਡ ਦਾ ਵੱਡੀ ਓਪਰੇਸ਼ਨ ਹੈ, 80% ਡੋਨੇਸ਼ਨ ਲੋਕਲ ਸੰਗਤ ਇੰਡੀਆ ਤੋਂ, ਦਿੱਲੀ ਤੋਂ, ਪੰਜਾਬ ਤੋਂ, ਹਰਿਆਣਾ ਦੇ ਰਹੀ। ਇੱਥੋਂ ਜਿਹੜਾ ਪੈਸਾ ਇਕੱਠਾ ਹੋ ਰਿਹਾ ਆ ਉਹ ਬਿਲਕੁਲ ਬਰਬਾਦ ਹੋਊਗਾ, ਕਿਉਂਕਿ ਉਹਦਾ ਕੋਈ ਫੋਕਸ ਹੈ ਨੀਗਾ ਵੀ ਕਿੱਥੇ ਪੈਸਾ ਜਾ ਰਿਹਾ। ਇਹਨਾਂ ਨੇ ਜੋ ਗੱਲ ਕੀਤੀ ਭਾਈ ਬੈਂਸ ਹੋਣਾ ਨੇ ਵੀ ਇੱਕ ਸੈਂਟਰਲ ਫੰਡ, ਫੋਕਸ ਫੰਡ ਹੋਣਾ ਚਾਹੀਦਾ, ਮੈਂ 100% ਅਗਰੀ ਕਰਦਾ। ਇਹ ਵੀ ਪੁੱਛਣਾ ਚਾਹੀਦਾ ਜਥੇਬੰਦੀਆਂ ਨੇ ਇੱਥੋਂ, ਜਿਹੜੇ ਲੱਖਾਂ ਲੱਖ ਪੌਂਡ ਕੱਟੇ ਕੀਤੇ, ਡਾਲਰ ਕੀਤੇ ਗਏ, ਉਹ ਤੁਸੀਂ ਕਿੱਥੇ ਲਾ ਕੇ ਆਏ? ਨਿੱਕਾ ਜਿਹਾ ਟੇਬਲ ਲਾ ਕੇ ਮੋਹਰੇ ਲੱਖਾਂ ਪੌਂਡ ਇਕੱਠੇ ਕਰਨੇ? ਇਹ ਜੋ 84 ਚ ਹੋਇਆ ਹੁਣ ਮੁੜ ਕੇ ਹੋ ਰਿਹਾ ਆ, ਪੰਡਾਂ ਭਰ ਭਰ ਕੇ ਪੈਸੇ ਇਕੱਠੇ ਕਰਕੇ ਉੱਥੇ ਲੱਗੂਗੇ ਨੀਗੇ। ਮੈਂ ਬਿਲਕੁਲ ਸਹਿਮਤ ਆ ਭਾਈ ਬੈਂਸ ਹੋਣਾ ਨਾ, ਇੱਥੇ ਹੇਰਾ ਫੇਰੀ ਹੋ ਰਹੀ ਆ। ਦੂਜੀ ਗੱਲ ਦੇ ਵਿੱਚ ਆ ਜਿਹੜਾ ਭਾਈ, ਮੈਂ ਵੀ ਇਹ ਅਪੀਲ ਕਰੂੰਗਾ ਸੰਗਤ ਨੂੰ, ਜਿੱਦਾਂ ਭਾਈ ਬੈਂਸ ਹੋਣੀ ਆ, ਇਹਨਾਂ ਦਾ ਸਾਥ ਦੇਵੋ ਭਾਈ। ਜਿਹੜੇ ਵੀ ਜਿਹਦੇ ਕੋਈ ਵੀਡੀਓ ਹੋਵੇ, ਜਿਹਦੇ ਕੋਈ ਪਿਕਚਰਸ ਹੋਣ ਉਸ ਟਾਈਮ, ਜਾਂ ਜਿੱਦਾਂ ਮਰਜ਼ੀਆਂ ਹੋਣ, ਜਿੱਥੇ ਇੰਸੀਡੈਂਟ ਹੋਏ ਆ ਲਾਲ ਕਿਲੇ ਹੋਰ ਜਾਂ ਬਾਹਰ, ਉਹ ਡਿਸਟਰੋਏ ਨਾ ਕਰਨ, ਬਿਲਕੁਲ ਸੇਵ ਕਰਕੇ ਇੱਕ ਫੋਕਸ ਹੋਣਾ ਚਾਹੀਦਾ, ਇੱਕ ਨੰਬਰ, ਸੈਂਟਰਲ ਨੰਬਰ, ਜਿੱਥੇ ਉਹ ਵੀਡੀਓ ਆਪਣੇ ਸਾਰੇ ਸੈਂਡ ਕਰ ਸਕਣ। ਉਹ ਫਿਰ ਲੇਟਰ ਔਨ ਇਨਵੈਸਟੀਗੇਸ਼ਨ ਟੀਮ ਉਹ ਮੁੜ ਕੇ ਸਾਰਾ ਚੈੱਕ ਕਰ ਸਕਦੀ ਆ, ਕੋਈ ਸ਼ਾਇਦ ਕੋਈ ਚੀਜ਼ ਦਿਸੂਗੀ ਨਹੀਂ। ਕਈ ਵਾਰੀ ਸਾਨੂੰ ਨਹੀਂ ਦਿਸਦੀ, ਅਸੀਂ ਰਿਕਾਰਡ ਕਰਦੇ ਵੀਡੀਓ, ਉੱਥੇ ਕੀ ਹਾਲਾਤ ਸੀਗੇ, ਉੱਥੇ ਰੌਲਾ ਪੈਂਦਾ, ਪਰ ਉਹਦੇ ਵਿੱਚ ਵੀਡੀਓ 'ਚ ਕੋਈ ਨਾ ਕੋਈ ਚੀਜ਼ ਕੈਪਚਰ ਹੁੰਦੀ, ਪਰ ਸਾਡੇ ਕੋਈ ਸੈਂਟਰਲ ਨੰਬਰ ਹੈ, ਅਸੀਂ ਉਹ ਵੀਡੀਓ ਕਿਸੇ ਤੋਂ ਭੇਜ ਦਈਏ, ਸੇਫ ਕੀਪਿੰਗ ਲਈ, ਫਿਊਚਰ ਲਈ, ਇਨਵੈਸਟੀਗੇਸ਼ਨ ਲਈ, ਐਵੀਡੈਂਸ ਲਈ। ਇਹ ਵੀ ਮੈਂ ਬੇਨਤੀ ਕਰੂੰਗਾ ਵੀ ਇਹ ਵੀ ਦੇਖਿਆ ਜਾਵੇ। ਤੀਜੀ ਗੱਲ ਇਹ ਚਾਹੁੰਦੀ ਆ, ਜਿਹੜੇ ਭਾਈ ਮੈਂ ਕੋਸ਼ਿਸ਼ ਬਹੁਤ ਕੀਤੀ ਪਰਸਨਲੀ ਪਿਛਲੇ 4-5 ਹਫ਼ਤੇ ਵਿੱਚੋਂ, ਪਿਛਲੇ ਮਹੀਨੇ ਵਿੱਚ, ਭਾਈ ਜਿਹੜੇ ਕਿਸਾਨ ਲੀਡਰਸ਼ਿਪ ਨਾਲ ਗੱਲ ਕਰਨ ਦੀ, ਮੇਰੇ ਮੈਸੇਜ ਗਾਹ ਨਹੀਂ ਦਿੱਤੇ ਗਏ ਉਹਨਾਂ ਨੂੰ, ਉਹਨਾਂ ਦੇ ਜਿਹੜੇ ਸੈਕਟਰੀ ਆ ਜਾਂ ਉਹਨਾਂ ਦੇ ਫਰੰਟ ਲਾਈਨ ਬੰਦੇ ਆ। ਬਸ ਭਾਈ ਜਗਿੰਦਰ ਸਿੰਘ ਵਿਰਾਜ ਨੇ ਮੇਰੇ ਨਾਲ ਇੱਕ 1.5 ਮਹੀਨਾ ਪਹਿਲਾਂ ਗੱਲ ਕੀਤੀ, ਬਾਕੀਆਂ ਨੇ ਬਿਲਕੁਲ ਮੈਨੂੰ ਕਿਹਾ ਗਿਆ ਆ ਗੱਲ ਕਰਾ ਦੇਵਾਂਗੇ, ਕੋਈ ਨਾ ਫਿਕਰ ਨਾ ਕਰੋ। ਉਹ ਜਾਣ ਕੇ ਸਾਨੂੰ ਜਸ ਟੰਗੀ ਜਾਂਦੇ ਆ, ਗੱਲ ਨਹੀਂ ਕਰਾ ਰਹੇ ਸਾਨੂੰ, ਜਿਹੜੇ ਉਹਨਾਂ ਦੇ ਗੱਬੇ ਜਿਹੜੇ ਮਿਡਲ ਮੈਨ ਆ। ਸੋ ਇੰਗੇਜਮੈਂਟ ਕਰਨੀ ਚਾਹੀਦੀ ਕਿਸਾਨ ਲੀਡਰਸ਼ਿਪ ਨਾਲ, ਕਿਉਂਕਿ ਉਹਨਾਂ ਨੇ ਜਿਹੜਾ ਭਾਈ ਅੰਦੋਲਨ ਚਲਾਇਆ ਬਹੁਤ ਸਕਸੈਸਫੁਲ ਆ, ਅਸੀਂ ਵੀ ਸਪੋਰਟ ਕਰਦੇ ਹਾਂ। ਇਹਦਾ ਮਤਲਬ ਨੀਗਾ ਕਿ ਜੇ ਅਸੀਂ ਪੈਸੀ ਹੋਣੀ ਚਾਹੀਦੀ ਆ ਜਾਂ ਦੀਪ ਸਿੱਧੂ ਜਾਂ ਲੱਖੇ ਦੀ ਮਦਦ ਕਰੋ, ਅਸੀਂ ਅੰਦੋਲਨ ਨੂੰ ਘੱਟ ਸਪੋਰਟ ਕਰਦੇ ਹਾਂ, ਇਹ ਰੋਂਗ ਪ੍ਰੋਪਗੈਂਡਾ ਆ। ਸੋ ਅਸੀਂ ਇਹ ਅਸੀਂ ਬੇਨਤੀ ਕਰਦੇ ਭਾਈ ਬੈਂਸ ਹੋਣਾ ਨੂੰ, ਅਸੀਂ ਥੈਂਕ ਯੂ, ਧੰਨਵਾਦੀ ਉਹਨਾਂ ਦੇ ਆ ਵੀ ਉਹ ਅੱਜ ਆਏ ਆ, ਕਿਉਂਕਿ ਏਦਾਂ ਦੇ ਸਾਨੂੰ ਦਿਮਾਗੀ ਬੰਦੇ ਜਿਹੜੇ ਭਾਈ ਕਾਨੂੰਨੀ ਤੌਰ ਤੇ ਐਕਸਪਰਟ ਬਹੁਤ ਲੋੜ ਆ। ਅਸੀਂ ਸਪੋਰਟ ਕਰਾਂਗੇ ਜੇ ਕੋਈ ਸੈਂਟਰਲ ਫੰਡ ਹੋਵੇ, ਅਸੀਂ ਸਪੋਰਟ ਕਰਾਂਗੇ ਇਨਵੈਸਟੀਗੇਸ਼ਨ, ਅਸੀਂ ਸਪੋਰਟ ਕਰਾਂਗੇ ਜੇ ਇਹਨਾਂ ਨੇ ਕੋਈ ਨੰਬਰ ਸੇਵ ਜਾਂ ਵੀਡੀਓ ਸੇਵ ਕਰਨੇ ਜਾਂ ਕੋਈ ਡੇਟਾ ਕਲੈਕਸ਼ਨ ਕਰਨੀ ਹੋਵੇ ਜਿਹੜੇ ਵੀਡੀਓ ਦੀਆਂ ਪਿਕਚਰ ਦੀ। ਇਹ ਬਹੁਤ ਜ਼ਰੂਰੀ ਆ ਜਿੱਦਾਂ ਇਹਨਾਂ ਨੇ ਗੱਲ ਕਹੀ ਆ। ਹੁਣ 84 ਤੋਂ ਅਸੀਂ ਕੀ ਸਿੱਖਿਆ? ਇਹ ਸਿੱਖਿਆ ਐਵੀਡੈਂਸ ਛੇਤੀ ਗੈਦਰ ਕਰੋ, ਮੂਵ ਫਾਸਟ, ਵੇਸਟ ਨਾ ਕਰੋ ਟਾਈਮ। ਜਿਹੜੇ ਕੋਈ ਗਵਾਹ ਪਿੱਛੇ ਹੋ ਜਾਂਦੇ ਜਾਂ ਡਰ ਜਾਂਦੇ
ਜਾਂ ਵਿਚਾਰੇ ਪੂਰੇ ਹੋ ਜਾਂਦੇ ਆ। ਅਸੀਂ ਲੈਸਨ ਜੋ 84 ਤੋਂ ਸਿੱਖੇ ਆ ਉਹ ਹੁਣ ਸਾਨੂੰ ਇੰਪਲੀਮੈਂਟ ਕਰਨੇ ਪੈਣੇ ਆ, ਨਹੀਂ ਤਾਂ ਸਾਡਾ ਮੁੜ ਕੇ ਹੋਣਾ। ਇਹ ਸਟੈਪ ਕਰ ਸਕਦੇ ਆ ਸਮੇਂ ਵਿੱਚ 2021 ਵਿੱਚ ਸਾਡੇ ਬੰਦੇ ਮਿਸਿੰਗ ਆ ਤੇ ਅਸੀਂ ਕਹੀ ਜਾਂਦੇ ਚਲੋ ਜੀ ਕੋਈ ਨੀ ਦੇਖ ਲੈਂਦੇ ਹਾਂ। ਸੋ ਬਿਲਕੁਲ ਮੈਂ ਸਹਿਮਤ ਹਾਂ ਭਾਈ ਬੈਂਸ ਹੋਣਾ ਤੁਹਾਡੇ ਸਾਰਿਆਂ ਨਾਲ, ਇਹ ਐਕਸ਼ਨ ਸਾਨੂੰ ਏਐਸਸੀ ਵੀ ਲੈਣੀ ਪੈਣੇ। ਇਸ ਅਵਾਬ ਜਥੇਬੰਦੀ ਅਵਾਬ ਪੋਲੀਟੀਕਲ ਪਾਰਟੀਜ਼ਮ ਇਹ ਹੈਗਾ ਬਹੁਤ ਵੱਡਾ ਇਸ਼ੂ ਆ, ਜੇ ਅਸੀਂ ਨਹੀਂ ਮੂਵ ਕੀਤਾ। ਇਨਫੈਕਟ ਜੋ ਤੁਸੀਂ ਸਾਰੀਆਂ ਗੱਲਾਂ ਕਹਿ ਰਹੇ ਹੋ ਮੈਂ ਬਿਲਕੁਲ ਤੁਹਾਡੇ ਨਾਲ ਤੁਹਾਡੀਆਂ ਗੱਲਾਂ ਤਾਇਦ ਕਰਦਾ ਕਿ ਜਿਹੜਾ ਸੋ ਕਾਲਡ ਵਾਇਲੈਂਸ ਦਾ ਨੈਰੇਟਿਵ ਇਲੈਕਟ੍ਰੋਨਿਕ ਮੀਡੀਆ ਦੇ ਇੰਡੀਆ ਨੇ ਸੈੱਟ ਕੀਤਾ, ਉਲਟਾ ਵਾਇਲੈਂਸ ਤਾਂ ਆਪਣੇ ਨਾਲ ਹੋਇਆ ਵਾ। ਸਾਡੇ ਬੰਦਿਆਂ ਨੇ ਕਿਤੇ ਬੋਲ ਬੁਲਾਈਏ ਵਿੱਚ ਨਾਅਰੇ ਲਾਏ ਹੋਣਗੇ, ਚਲੋ ਮੰਨ ਲਿਆ ਕਿ ਨਿਸ਼ਾਨ ਸਾਹਿਬ ਚੜਾ ਦਿੱਤਾ, ਨਾ ਤਾਂ ਉਹਨਾਂ ਨੇ ਤਿਰੰਗੇ ਦਾ ਕੋਈ ਡਿਸਓਨਰ ਕੀਤਾ, ਤੇ ਜਿਹੜਾ ਵਾਇਲੈਂਸ ਹੋਇਆ ਉਹ ਨਵਰੀਤ ਦੇ ਗੋਲੀ ਵੱਜੀ ਹੈ। ਔਰ ਇਸ ਗੱਲ ਦੀ ਪੁਸ਼ਟੀ ਜਿਹੜੇ ਫੋਰੈਂਸਿਕ ਪੈਥੋਲੋਜਿਸਟ ਪੋਸਟਮਾਰਟਮ ਦੇ ਮਾਹਰ ਨੇ, ਨਾਟ ਓਨਲੀ ਨੈਸ਼ਨਲ ਬਟ ਈਵਨ ਯੂਕੇ ਦੇ ਡਾਕਟਰ ਬਾਸਿਲ ਪੁਰਦੋ, ਕੈਰਾਵੈਨ ਮੈਗਜ਼ੀਨ ਨੇ ਬਹੁਤ ਡਿਟੇਲਡ ਇਨਵੈਸਟੀਗੇਸ਼ਨ ਕੈਰੀ ਆਊਟ ਕਰਕੇ ਕਿਹਾ ਕਿ ਗੋਲੀ ਨਾਲ ਉਹਦੀ ਮੌਤ ਹੋਈ ਆ। ਸੋ ਵਾਇਲੈਂਸ ਸਾਡੇ ਨਾਲ ਹੋਇਆ, ਸਾਡੇ ਬੱਚਿਆਂ ਨਾਲ ਹੋਇਆ। And we have to treat it as a murder case. We have to treat it as a murder case. And this is a legal expert. We are saying that this is a case we should follow. This is a non-man who was killed in cold blood. He was killed by the blood. We are saying that no one can do it on the stage. No one can do it on the media. No one will be upset by the government. Where is our leadership? Where is the leadership? ਜਿੱਥੇ ਤੁਹਾਡਾ ਮੁੰਡਾ ਨੌਜਵਾਨ ਖੂਨੀ ਕਰ ਦਿਨ ਦਿਹਾੜੀ ਖੋਲ ਬਲੱਡ ਵਿੱਚ ਮਰਡਰ ਕੀਤਾ ਗਿਆ ਸਾਰਿਆਂ ਸਾਹਮਣੇ, ਅਸੀਂ ਕਹਿੰਦੇ ਉਹ ਮੁੜ ਕੇ ਸਾਨੂੰ ਕਹਿ ਰਹੇ ਆ ਅਸੀਂ ਜੋ ਮਰਜ਼ੀ ਕਰ ਸਕਦੇ, ਤੁਸੀਂ ਕੁਛ ਨਹੀਂ ਕਰ ਸਕਦੇ, ਸਾਡਾ ਮੈਸੇਜ ਕੀ ਹੋਊਗਾ? ਇਹ ਬਹੁਤ ਜ਼ਰੂਰੀ ਆ। ਰਵੀ ਸਿੰਘ ਜੀ ਉਹੀ ਮੈਂ ਗੱਲ ਕਹਿ ਰਿਹਾ ਕਿ ਜਿਹੜਾ ਇਹ ਗਵਰਨਮੈਂਟ ਨੇ ਇੱਕ ਆਪਣੇ ਤੇ ਉੱਤੇ ਪ੍ਰੈਸ਼ਰ ਪਾਤਾ, ਔਰ ਇੱਕ ਬੀਜੇਪੀ ਸਪੌਂਸਰਡ ਮੀਡੀਆ ਨੇ ਉਹਨੂੰ ਬਹੁਤ ਦੱਬ ਕੇ ਸਾਨੂੰ ਡਰਾਇਆ, ਸਾਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਤੇ, ਉਲਟਾ ਰਿਪਰੈਸ਼ਨ ਤਾਂ ਪੰਜਾਬ ਜਾਂ ਪੰਜਾਬ ਦੇ ਜਿਹੜੇ ਨੌਜਵਾਨ ਗਏ ਉਹਨਾਂ ਤੇ ਹੋਇਆ ਵਾ। ਇੱਕ ਮੁੰਡਾ ਮਾਰਿਆ ਗਿਆ, 15 ਤੋਂ ਲੈ ਕੇ 20 ਜਾਂ 19 ਲੋਕ ਜਿਹੜੇ ਬਜ਼ੁਰਗ ਜ਼ੋਰਾਵਰ ਸਿੰਘ ਵਰਗੇ ਉਹ ਲਾਪਤਾ ਨੇ, ਔਰ ਸੈਂਕੜਿਆਂ ਦੀ ਤਾਦਾਦ ਵਿੱਚ ਪਰਚੇ ਦਰਜ ਕਰਕੇ ਜੇਲ੍ਹਾਂ ਵਿੱਚ ਸੁੱਟ ਦਿੱਤੇ ਗਏ। ਬਹੁਤ ਸਾਰਿਆਂ ਨੂੰ ਉਦਣ ਟਰੈਕਟਰਾਂ ਦੇ ਉੱਤੇ ਪੁਲਿਸ ਨੇ ਬਹੁਤ ਬਰੁਟੈਲਿਟੀ ਨਾਲ ਕੁੱਟਿਆ ਮਾਰਿਆ, ਲਾਠੀਆਂ ਮਾਰੀਆਂ। ਔਰ ਇਸ ਦੇ ਨਾਲ ਨਾਲ ਹੁਣ ਜਿੱਦਾਂ ਗਿਆਸਪੁਰਾ ਜੀ ਨੇ ਕਿਹਾ ਕਿ ਬਲਕਿ ਮੇਰੇ ਆਪਣੇ ਭਤੀਜੇ ਨੂੰ ਇੱਕ ਨੋਟਿਸ ਸਪੈਸ਼ਲ FIR 307 ਦੇ ਵਿੱਚ ਉਹਨਾਂ ਨੂੰ ਸਮਨ ਕੀਤਾ ਗਿਆ, ਸ਼ਾਮਪੁਰ ਬਾਦਲੀ ਕੋਈ ਪੁਲਿਸ ਸਟੇਸ਼ਨ ਹੈ, ਸਮੇਪੁਰ ਬਾਦਲੀ। ਲਾਈਕਵਾਈਜ਼ ਸੈਂਕੜੇ ਹਜ਼ਾਰਾਂ ਨੋਟਿਸ ਪੰਜਾਬ ਦੇ ਵਿੱਚ। ਸੋ ਰਿਪਰੈਸ਼ਨ ਤਾਂ ਉਲਟਾ ਗਵਰਨਮੈਂਟ ਕਰ ਰਹੀ ਆ। ਸੋ ਸਾਡੀ ਲੀਡਰਸ਼ਿਪ ਨੂੰ ਮੇਰੀ ਵੀ ਬੇਨਤੀ ਤੁਹਾਡੇ ਵਾਂਗੂ ਸਾਰਿਆਂ ਵਾਂਗੂ ਕਿ ਇਸ ਰਿਪਰੈਸ਼ਨ ਨੂੰ ਸਾਰੇ ਇਕੱਠੇ ਹੋ ਕੇ ਲੜੀਏ, ਇਹਨਾਂ ਦੀ ਹਿਫਾਜ਼ਤ ਕਰੀਏ। ਕੌਣ ਗਲਤ ਸੀ, ਕੌਣ ਗਦਾਰ ਸੀ, ਉਹ ਸਾਰੀਆਂ ਗੱਲਾਂ ਸੈਕੰਡਰੀ ਤੇ ਬਾਅਦ ਦੀਆਂ ਨੇ। ਇਸ ਕਰਕੇ ਜਿਹੜਾ ਅੱਜ ਦਾ ਸਾਡਾ ਮਕਸਦ ਸੀਗਾ ਉਹੀ ਆ ਕਿ ਆਓ ਆਪਾਂ ਸਾਰੇ ਮਿਲ ਕੇ। ਔਰ ਮੈਂ ਬੈਂਸ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ। ਇੱਕ ਹੋਰ ਗੱਲ ਜ਼ਰੂਰੀ ਸੀ, ਸਾਰਿਆਂ ਨੂੰ ਜਿੰਨੇ ਵੀ ਨੋਟਿਸ ਆ ਰਹੇ ਨੇ ਤੁਸੀਂ ਦੇਖੋਗੇ ਇਹ ਨੋਟਿਸ ਮਿਲਣ ਤੋਂ ਬੈਕ ਡੇਟ ਦੇ ਵਿੱਚ ਆ ਰਹੇ ਨੇ। ਪੁਲਿਸ ਡਾਇਰੈਕਟਰ ਬੈਂਸ ਸਾਹਿਬ ਤੁਸੀਂ ਗੱਲ ਨੂੰ ਜਾਰੀ ਰੱਖਦੇ ਹੋ, ਆਪਾਂ ਹੁਣ ਨੇੜੇ ਕਰ ਦਈਏ ਜੀ ਤਕਰੀਬਨ। ਇਹ ਬਿਲਕੁਲ ਠੀਕ ਹੈ। ਦੇਖੋ ਇਮੀਡੀਏਟਲੀ ਸਾਨੂੰ ਪਬਲਿਕ ਕਾਲ ਦੇਣੀ ਚਾਹੀਦੀ ਹੈ ਕਿ ਨਵਰੀਤ ਦੇ ਪੋਸਟਮਾਰਟਮ ਵਿੱਚ ਸਪਸ਼ਟ ਹੁੰਦਾ ਕਿ ਲੋਅਰ ਲੈਵਲ ਤੋਂ ਗੋਲੀ ਆਈ ਹੈ, ਸਾਹਮਣੇ ਤੋਂ ਆਈ ਹੈ, ਬੈਰੀਕੇਡ ਲੱਗੇ ਸੀ, ਸਾਹਮਣੇ ਪੁਲਿਸ ਫੋਰਸ ਸੀ, ਜਿਹਨੇ ਜਿਹਨੇ ਕਿਸ ਕਿਉਂਕਿ ਸਭ ਤੋਂ ਔਖਾ ਹੁਣ ਆਈਡੈਂਟੀਫਾਈ ਕਰਨਾ, ਫੋਰੈਂਸਿਕ ਐਵੀਡੈਂਸ ਤਾਂ ਆ ਗਿਆ, ਗੋਲੀ ਲੱਗ ਗਈ, ਪੋਸਟਮਾਰਟਮ ਰਿਪੋਰਟ ਆ ਗਈ, ਹੁਣ ਹੈ ਕਿ ਕਿਹਨੇ ਮਾਰੀ ਹੈ। ਸੋ ਵੀ ਉਹ ਜਿਹੜੇ ਕਿਸੇ ਵੀ ਆਈ ਵਿਟਨੈਸ ਇਹ ਲੋਕਾਂ ਨੇ ਦੇਖਿਆ ਵੀ ਜ਼ਰੂਰ ਹੋਏਗਾ ਕਿਉਂਕਿ ਉਹ ਵੱਡੀ ਰਾਈਫਲ ਦੀ ਗੋਲੀ ਹੈ, ਥਰੂ ਐਂਡ ਥਰੂ ਨਿਕਲ ਗਈ, ਡਿਸਟੈਂਸ ਤੋਂ ਆਈ ਹੈ, ਛੋਟੇ ਵੈਪਨ ਦੀ ਗੋਲੀ ਨਹੀਂ ਹੈਗੀ। ਤੇ ਕੋਈ ਜਿਹੜਾ ਜਿਹੜਾ ਅੰਦੋਲਨਕਾਰੀ ਦੇ ਵਿੱਚ ਤਾਂ ਛੋਟਾ ਵੈਪਨ ਕੰਸੀਲ ਲੈ ਕੇ ਆ ਸਕਦਾ, ਸੋ ਵੱਡੀ ਰਾਈਫਲ ਦੀ ਗੋਲੀ ਹੈ, 100% ਕਿਸੇ ਪੁਲਿਸ ਫੋਰਸ ਦੇ ਵੱਲੋਂ ਆਈ ਹੈ, ਕਿਸੇ ਨੇ ਦੇਖਿਆ ਵੀ ਹੋਏਗਾ ਗੋਲੀ ਮਾਰਦੇ ਉਸ ਵਕਤ। ਸੋ ਇਸ ਕਰਕੇ ਪਬਲਿਕ ਕਾਲ ਜ਼ਰੂਰ ਦਿਓ ਕਿ ਜੇ ਕਿਸੇ ਨੇ ਦੇਖਿਆ ਤਾਂ ਉਹਨੂੰ ਆਈਡੈਂਟੀਫਾਈ ਕਰਕੇ ਦੱਸਿਆ ਜਾਵੇ, ਪਤਾ ਲੱਗ ਜਾਵੇ। ਇਸ ਸਟੇਜ 'ਤੇ ਹਲੇ ਵੀ ਪਤਾ ਲੱਗ ਸਕਦਾ,
अदरवाइज बाद विच बहुत औखा होता है। असं स्टैबलिश तो कर लेंगे कि उन्होंने मर्डर किया गया, बट किने किया वो हुने ही पता लग सकता है, वाइड पब्लिसिटी ना पता लग सकता है कि कोई वॉलंटरली इन्फॉर्मेशन मिल जाए। आइडेंटिफिकेशन उस ऑफिसर की या उस बंदे की बहुत जरूरी है इस स्टेज पर। एक एक लास्ट विच मेरी बैंस साहब ते रवि सिंह जी ये भी बेनती कि आप अपनी लीडरशिप नू किसान नू भी सारे नू बेनती करिए कि तुसी व्हाई डोंट यू सीक ए प्रॉपर कमीशन ऑफ इंक्वायरी इनटू द ऑल इंसिडेंट्स ऑफ 26 जनवरी, वेदर इट इज द नवरीत किलिंग बाय द पुलिस, वेदर इट इज अनफर्लिंग ऑफ सम फ्लैग्स, कंट्रोवर्शियल फ्लैग्स, लेट्स से एट द रेड फोर्ट एरिया, रेड फोर्ट विच की वापरा की, क्योंकि गाजीपुर वाली साइड तो नवरीत दे जो मैं अफसोस करन गया रुद्रपुर, उन्होंने कहा कि जिहड़ा ओरिजिनल रूट सीगा पुलिस ने जिहड़ा किसान जथेबंदियां नूं दित्ता ओह तां उन्होंने आप ही ब्लॉक करता, साडे ट्रैक्टरां नूं आप पुश कीता टूवर्ड्स आईटीओ क्रॉसिंग रेड फोर्ट, तो उहदी जांच भी होवे। और जिहड़ा कुंडली ते सिंघू बॉर्डर ते दो तीन दिन बाद स्पॉन्सर्ड बदमाशां ने रोड़े मारे पथराव किया, उन्होंने एक कोशिश की थी कि इहनूं असीं हिंदू बनाम सिख दंगे ते लड़ाई कराईए, ये सारी दी एक गवर्नमेंट साडियां किसान जथेबंदियां नूं मंग करनी चाहीदी कि इहदी पूरी डिटेल्ड कॉम्प्रीहेंसिव एक जुडिशियल इंक्वायरी जिहड़ी आ किसे हाई कोर्ट या सुप्रीम कोर्ट दे जज वल्लों होनी चाहीदी। ये मंग पंजाब दीआं पोलिटिकल पार्टियां नूं भी करनी चाहीदी आ और किसान जथेबंदियां दे लीडर्स नूं भी करनी चाहीदी आ, और यही मैं समझदा कि आपां सब नूं मिल के एक बार सब नूं डिफेंड जरूर करना चाहीदा, यही अज दा साडा ज्यादा मकसद सीगा। अगर कोई होर गल तुसीं कहना चाहुंदे हो प्लीज गो अहेड जी। एक मेरा छोटा जा सजेशन है कि ऑफिशियली तो चलो कमीशन की गल मनो, बट आप छोटे छोटे जिथे इतने अपने अपने मोर्चा बनया होया है ज स्टेज लगे उ किसी रिटायर्ड जज की ड्यूटी लागे अपना कमिश्नर ऑफ इंक्वायरी रिकॉर्डिंग एविडेंस शुरू कर दई है। ऑलरेडी आप बहुत कुछ कर रहे हैं उत्थे बैठे सिर्फ अपन कोई जेड़ा बड़ी इमानदार जी बड़ी रेपुटेशन जज नूं रिक्वेस्ट करके दो चार लॉय नूं करके उत्थे छोटे छोटे मिनी कमीशन ऑफ रिकॉर्डिंग एविडेंस कर लीए ताकि उत्थे एविडेंस प्रिजर्व हो जाए। ਇਹ ਹੁਣ ਇਸ ਵੇਲੇ ਆਰਾਮ ਨਾਲ ਹੋ ਸਕਦਾ ਕਿਉਂਕਿ ਮੋਰਚਾ ਲੱਗਾ ਹੋਇਆ, ਲੋਕੀ ਉੱਥੇ ਅਵੇਲੇਬਲ ਹੈ, ਵਿਟਨੈਸਿਸ ਇਮੀਡੀਏਟਲੀ ਆਉਣਗੇ, ਇੱਕ ਨਵੀਂ ਪ੍ਰੋਸੀਡਿੰਗ ਵੀ ਚੱਲ ਜਾਏਗੀ, ਉਹਨੂੰ ਉਹਦੀ ਕ੍ਰੈਡੀਬਿਲਟੀ ਵੀ ਹੋਏਗੀ ਡਿਪੈਂਡਿੰਗ ਔਨ ਜੋ ਬੰਦੇ ਅਸੀਂ ਚੂਜ਼ ਕਰਾਂਗੇ। ਤੇ ਉਹ ਕੰਮ ਬਹੁਤ ਇੰਪੋਰਟੈਂਟ ਹੈ ਫਾਰ ਲੌਂਗ ਟਰਮ ਇਨੀਸ਼ੀਏਟਿਵ ਲਈ, ਲੌਂਗ ਟਰਮ ਪ੍ਰੋਸੀਕਿਊਸ਼ਨ ਲਈ ਵੀ, ਲੌਂਗ ਟਰਮ ਪਨਿਸ਼ਮੈਂਟ ਲਈ ਵੀ, ਐਂਡ ਲੌਂਗ ਟਰਮ ਡਿਫੈਂਸ ਲਈ ਵੀ। ਪੀਪਲਸ ਕਮਿਸ਼ਨ ਯੂ ਆਰ ਸੇਇੰਗ ਯੂ ਆਰ ਸੁਜੈਸਟਿੰਗ ਪੀਪਲਸ ਪੀਪਲਸ ਕਮਿਸ਼ਨ ਨਹੀਂ ਕਹਾਂਗੇ, ਆਪਾਂ ਤਾਂ ਸਿਰਫ ਐਵੀਡੈਂਸ ਇਕੱਠਾ ਕਰ ਰਹੇ ਹਾਂ, ਬਟ ਐਵੀਡੈਂਸ ਜਿਹੜਾ ਰਿਕਾਰਡ ਕਰਦਾ ਉਹਦੀ ਉਹਦੀ ਇੰਟੈਗ੍ਰਿਟੀ ਉਹਦੀ ਰੈਪੂਟੇਸ਼ਨ ਬਹੁਤ ਜ਼ਰੂਰੀ ਹੁੰਦੀ ਹੈਗੀ ਹੈ। ਸੋ ਉਸ ਲੈਵਲ ਦੇ ਆਪਾਂ ਉਸ ਬਿਲਕੁਲ ਉਹੋ ਜਿਹੇ ਪੀਪਲਸ ਕਮਿਸ਼ਨ ਕਹਿ ਲਓ, ਪੀਪਲਸ ਟ੍ਰਾਈਬਿਊਨਲ ਕਹਿ ਲਓ, ਆਪਣੀ ਆਪਣੀ ਪ੍ਰਾਈਵੇਟ ਕਮੇਟੀ ਕਹਿ ਲਓ, ਜਿਹੜੇ ਜੋ ਮਰਜ਼ੀ ਆਪਾਂ ਨਾਮ ਦਈਏ, ਬਟ ਜਿਹੜੇ ਬੰਦੇ ਉਹਨਾਂ ਵਿੱਚ ਕੰਸਟੀਟਿਊਟ ਕਰਕੇ ਉਹਨਾਂ ਨੂੰ ਇਨਵਾਈਟ ਕਰਕੇ ਇਹ ਚੀਜ਼ ਕਰ ਲਈਏ, ਈਜ਼ੀ ਹੁਣ ਬੜੀ ਈਜ਼ੀ ਹੈ, ਬਾਅਦ ਬਹੁਤ ਔਖਾ ਹੋ ਜਾਏਗਾ। ਤੇ ਔਰ ਉਹਨਾਂ ਦੇ ਰਿਕਾਰਡਿੰਗ ਵਾਲਾ ਉਹ ਜਿਹੜਾ ਜਿਹੜੀ ਉਹ ਬਹੁਤ ਨੈਸੈਸਰੀ ਐਕਸਰਸਾਈਜ਼ ਹੈ ਇਸ ਸਟੇਜ ਤੇ। ਸਰਕਾਰ ਤਾਂ ਜਦੋਂ ਬਣਾਏਗੀ ਨਹੀਂ ਬਣਾਏਗੀ ਉਹ ਬਣਾਏਗੀ, ਵੀ ਤਾਂ ਕਈ ਸਾਲ ਲਗਾ ਦੇਗੀ, ਉਹ ਫਿਰ ਸਾਨੂੰ ਲੋਕੀ ਉਹ ਫਿਰ ਐਵੀਡੈਂਸ ਉੱਥੇ ਗੁੰਮ ਹੋ ਜਾਂਦਾ, ਚਲੇ ਜਾਂਦਾ, ਉਹ ਮਿਲਦਾ ਨਹੀਂ ਬਾਅਦ ਵਿੱਚ, ਇੰਨੀ ਡਿਲੇ ਕਰ ਦਿੰਦੀ ਸਰਕਾਰ। ਬਸ ਇਹ ਪੁਆਇੰਟ ਨਾਲ ਮੈਂ ਬਿਲਕੁਲ ਸਹਿਮਤ ਹਾਂ। 84 ਮਗਰੋਂ ਸਾਡੀ ਇਹੀ ਪ੍ਰੋਬਲਮ ਰਹਿ ਗਈ ਸੀਗੀ, ਅਸੀਂ ਇਸ ਰਿਕਾਰਡਿੰਗ ਡੇਟਾ ਰਿਕਾਰਡਿੰਗ ਬਹੁਤ ਲਿਮਿਟਿਡ ਸੀਗਾ, ਹੁਣ ਵੀ ਜਾਇਦਾਦ ਲੋਕਾਂ ਨੂੰ ਪਤਾ ਸੀਗਾ। ਹੁਣ ਜਿਹੜਾ ਭਾਈ ਸਾਹਿਬ ਕਹਿ ਰਹੇ ਆ ਅਸੀਂ ਬਿਲਕੁਲ ਫੁੱਲੀ ਸਪੋਰਟ ਕਰਦੇ, ਮੈਂ ਮਗਰੋਂ ਵੀ ਤੁਹਾਡੇ ਨਾਲ ਗੱਲ ਕਰੂੰਗਾ ਇਹਦੇ ਬਾਰੇ। ਇਹ ਬਹੁਤ ਜ਼ਰੂਰੀ ਆ ਭਾਈ, ਜਿਹੜੀ ਭਾਈ ਗੱਲ ਅਸੀਂ ਲੈਸਨਸ ਕੀ ਸਿੱਖੇ ਆ ਸਾਡੇ ਜਿਹੜੇ ਭਾਈ, ਅਨਫੋਰਚੁਨੇਟਲੀ ਮੈਂ ਤੁਹਾਨੂੰ ਸਿੱਧੀ ਗੱਲ ਕਹਿੰਦਾ, ਕਈ ਸਾਡੀ ਲੀਡਰਸ਼ਿਪ ਆ ਮੁਜ਼ਾਹਰੇ ਕਰੀ ਜਾਓ, ਨਾਰੇ ਲਾਈ ਜਾਓ, ਜਾ ਕੇ ਰੋਸ ਮਜ਼ਾ ਰੋਜ਼ ਕਰੋ, ਪਰ ਜਿਹੜੀ ਐਕਚੁਅਲ ਚੀਜ਼ ਆ ਜਿਹੜੀ ਦੁਨੀਆ ਤੋਂ ਸਿੱਖਣੀ, ਇਨਵੈਸਟੀਗੇਸ਼ਨ ਘੜੀ ਘੜੀ ਮੈਸੀਕਰ ਹੋਏ ਆ, ਜੈਨਸਾਈਡ ਉਹਦੀ ਰਿਪੋਰਟਿੰਗ ਕਿੱਦਾਂ ਰਿਕਾਰਡ ਕੀਤੀ ਗਈ ਆ, ਦਿਸ ਇਜ਼ ਦਾ ਕੀ ਪੁਆਇੰਟ। ਇਹ ਬਹੁਤ ਇੰਪੋਰਟੈਂਟ ਪੁਆਇੰਟ ਆ, ਜਿੱਥੇ ਵੀ ਪਿੰਡਾਂ ਦੇ ਵਿੱਚ ਉੱਥੋਂ ਲੱਖਾਂ ਤੋਂ ਲੱਖ ਗਏ ਸੀਗੇ, ਮੈਂ ਵੀ ਜਿਹੜੀ ਟੀਮ ਉੱਥੇ ਬੈਠੂਗੀ ਦੇਖੋ ਉਹ ਪਿੰਡਾਂ 'ਚ ਜਾਊਗੀ, ਭਾਈ ਤੁਸੀਂ ਗਏ ਸੀਗੇ ਦੱਸੋ ਪਿਛਲੇ ਕੀ ਹੋਇਆ, 2 ਹਫ਼ਤੇ ਪਹਿਲਾਂ, ਹੁਣ ਸੌਖਾ ਹੋਊਗਾ, 2 ਸਾਲ ਬਾਅਦ ਮਗਰੋਂ ਨਹੀਂ ਸੌਖਾ ਹੋਣਾ, ਹੁਣ ਸੌਖਾ ਹੋਊਗਾ। ਬਿਲਕੁਲ ਸਪੋਰਟ ਕਰਾਂਗੇ ਇਹਨੂੰ, ਇਨਵੈਸਟੀਗੇਸ਼ਨ ਨੂੰ, ਫਿਰ ਡੇਟਾ ਰਿਕਾਰਡਿੰਗ ਨੂੰ, ਫੁੱਲੀ ਅਗਰੀ ਵਿਦ ਦਿਸ ਪੁਆਇੰਟ। ਸੋ ਅਗਰ ਅਗਰ ਤੁਸੀਂ ਸਾਰੇ ਆਪਾਂ ਸਾਰੇ ਤਕਰੀਬਨ ਇੱਕ ਮਤ, ਆਵਾਜ਼ ਆ ਰਹੀ ਕਿਸੇ ਦੀ ਸਾਰੀ ਤੁਹਾਨੂੰ, ਤੁਹਾਡੀ ਆਵਾਜ਼ ਆ ਰਹੀ ਹੈ, ਪਹੁੰਚ ਰਹੀ। ਮੇਰੀ ਬੇਨਤੀ ਅਗਰ ਆਪਾਂ ਸਾਰੇ ਅੱਜ ਦੇ ਡਿਸਕਸ਼ਨ ਦਾ ਨਿਚੋੜ ਇਹੀ ਆ ਕਿ ਸਾਰੀ ਕਮਿਊਨਿਟੀ ਨੂੰ ਇਕੱਠੇ ਹੋ ਕੇ, ਤੇ ਜਿਹੜੇ ਲੋਕ ਵਿਕਟਮਾਈਜ਼ ਹੋ ਰਹੇ ਨੇ, ਜਿਹੜੀ ਜਿਹੜੀ ਇੱਕ ਸਟੇਟ ਰਿਪਰੈਸ਼ਨ ਦੀ ਲਹਿਰ
दोबारा तो केंद्र की सरकार ने पंजाब और खास तौर पर नौजवानों के खिलाफ विधी है इनू आपां नूं सब नूं इकट्ठे होकर थवॉट करना चाहिए डिफेंड करना चाहिए उन्होंने और लीगल हेल्प रिकॉर्डिंग ऑफ एविडेंस जिस तरह बेंस साहब ने कहा जो तुसीं सलाह दित्तियां ने रवि सिंह जी खालसा जी ने और ग्यासपुरा जी ने नोटिस की गल की है सारा यूनाइटेडली इस मुद्दे नूं लड़ना चाहिए घबराना नहीं चाहिए डिफेंस से सैल्फ कंडेमनेशन मोड च नहीं आना चाहिए और याद रहे कि यही नौजवान ने जिहड़े अज अगर दिल्ली के बॉर्डर के उत्ते धरना लग्या तो यही नौजवान ही उत्थे धरने नूं लैके गए ने सो उम्मीद करते हैं कि किसान अंदोलन की जी लीडरशिप है वह साड़ियाँ अज के इस चर्चावान उत्ते गौर करके तो जरूर पॉजिटिवली स्टैप फॉरवर्ड करके अग्रेसिवली जो कुछ 26 नूं वापरिया वो उन्हां दा कसूर सी ना कि साडा कसूर सीगा ਉਹਦਾ ਹਿਸਾਬ ਮੰਗਣ ਦੀ ਆਪਾਂ ਪ੍ਰਕਿਰਿਆ ਸ਼ੁਰੂ ਕਰੀਏ ਤੇ ਜੋ ਵੀ ਐਵੀਡੈਂਸ ਤੇ ਜੋ ਮਿਸਿੰਗ ਪਰਸਨਸ ਨੇ ਉਹ ਸਾਰੀ ਗੱਲ ਨੂੰ ਔਨ ਰਿਕਾਰਡ ਲਿਆਉਣ ਦੀ ਕੋਸ਼ਿਸ਼ ਕਰੀਏ ਤੁਹਾਡਾ ਸਾਰਿਆਂ ਦਾ ਮੈਂ ਵੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਆਏ ਆਪਣਾ ਟਾਈਮ ਕੱਢਿਆ ਵਾ ਇਹਨੂੰ ਆਪਾਂ ਫੋਲੋ ਅਪ ਬਿਯੋਂਡ ਆਫਟਰ ਦਿਸ ਇੰਟਰਵਿਊ ਆਪਾਂ ਆਪਸ ਵਿੱਚ ਡਿਸਕਸ਼ਨ ਕਰਕੇ ਇਹਨੂੰ ਆਪਾਂ ਅੱਗੇ ਲਿਜਾਣ ਦੀ ਹੋਰ ਵੀ ਕੋਸ਼ਿਸ਼ ਕਰਾਂਗੇ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਜੀ ਜੁੜਨ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਥੈਂਕ ਯੂ